ਸਤਿ ਸ਼੍ਰੀ ਅਕਾਲ ਮਾਈ ਪੰਜਾਬੀ ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈਵਰਮਾ। ਮੋਹਾਲੀ ਪੁਲਿਸ ਨੂੰ ਜਿਹੜੀ ਆ ਵੱਡੀ ਕਾਮਯਾਬੀ ਮਿਲੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਗੈਂਗਸਟਰ ਨੇ ਜਿਹੜੇ ਦਿੱਲੀ ਤੋਂ ਚੱਲੇ ਸੀ ਔਰ ਅੰਮ੍ਰਿਤਸਰ ਵਾਰਦਾਤ ਕਰਨ ਲਈ ਜਾ ਰਹੇ ਸੀਗੇ। ਦੋ ਪਿਸਟਲ, 30 ਬੋਰ ਤੇ ਔਰ 18 ਜਿੰਦਾ ਕਾਰਤੂਸ ਇਹਨਾਂ ਕੋਲ ਬਰਾਮਦ ਹੋਏ ਨੇ ਔਰ ਕਾਲੇ ਰੰਗ ਦੀ ਸਕਾਰਪੀਓ ਜਿਹੜੀ ਹੈਗੀ ਹੈ ਉਹ ਜਿਹੜੀ ਹੈ ਇਹਨਾਂ ਤੋਂ ਮਿਲੀ ਹੈ ਔਰ ਸਕਾਰਪੀਓ ਨੂੰ ਵੀ ਵੈਰੀਫਾਈ ਕੀਤਾ ਜਾ ਰਿਹਾ ਆਖਰ ਕਿਹਦੀ ਹੈ ਔਰ ਇਹਦੇ ਪਿੱਛੇ ਇੱਕ ਵੱਡੇ ਗੈਂਗਸਟਰ ਦਾ ਜਿਹੜਾ ਉਹ ਨਾਂ ਸਾਹਮਣੇ ਆ ਰਿਹਾ ਔਰ ਦੱਸਿਆ ਗਿਆ ਕਿ ਇਹ ਗੈਂਗਸਟਰ ਜਿਹੜੇ ਨੇ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਵੀ ਤਿਹਾੜ ਜੇਲ੍ਹ ਦੇ ਵਿੱਚ ਰਹਿ ਚੁੱਕੇ ਨੇ ਔਰ ਜਿਹੜੇ ਇਹਨਾਂ ਦੇ ਪਿੱਛੇ ਨੇ ਉਹ ਵੀ ਜਿਹੜੇ ਨੇ ਜੇਲ੍ਹ ਦੇ ਵਿੱਚ ਨੇ ਔਰ ਤਿਹਾੜ ਜੇਲ੍ਹ ਦੇ ਵਿੱਚ ਔਰ ਜਿਹੜੀ ਖਬਰਾਂ ਹਲੇ ਤੱਕ ਆ ਰਹੀ ਆ ਔਰ ਇਹ ਦੋ ਅਗਰ ਗੱਲ ਕੀਤੀ ਜਾਵੇ ਗੈਂਗਸਟਰ ਦੀ ਤਾਂ ਜਿਨ੍ਹਾਂ ਦਾ ਵੇਰਵਾ ਹੈ ਇਕਬਾਲ ਸਿੰਘ ਦਾ ਔਰ ਦੂਜਾ ਸਤੀਸ਼ ਕੁਮਾਰ ਨੇ ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਇੱਧਰੋਂ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਿਲਕੁਲ ਹਰਿਆਣਾ ਪੰਜਾਬ ਦੇ ਬੋਰਡਰ ਤੋਂ ਔਰ ਇੱਕ ਇਨਫੋਰਮੇਸ਼ਨ ਮਿਲਦੀ ਹੈ ਪੁਲਿਸ ਨੂੰ ਉਸ ਤੋਂ ਬਾਅਦ ਇਹ ਇਹਨਾਂ ਨੂੰ ਇੱਧਰ ਬਾਰਡਰ 'ਤੇ ਰੋਕਿਆ ਜਾਂਦਾ ਜਦੋਂ ਰੋਕ ਕੇ ਤਲਾਸ਼ੀ ਲਿੱਤੀ ਜਾਂਦੀ ਹੈ ਤਾਂ ਇਹਨਾਂ ਕੋਲ ਦੋ ਪਿਸਟਲ 30 ਬੋਰ ਦੇ ਔਰ 18 ਜਿੰਦਾ ਕਾਰਤੂਸ ਜਿਹੜੇ ਨੇ ਬਰਾਮਦ ਹੁੰਦੇ ਨੇ ਔਰ DL ਨੰਬਰ ਇੱਕ ਕਾਲੇ ਰੰਗ ਦੀ ਸਕਾਰਪੀਓ ਜਿਹੜੀ ਹੈ ਬਰਾਮਦ ਹੁੰਦੀ ਹੈ ਔਰ ਇਕਬਾਲ ਸਿੰਘ ਅਤੇ ਗੁਲਸ਼ਨ ਕੁਮਾਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਔਰ ਤਸਵੀਰਾਂ ਤੁਸੀਂ ਦੇਖੀਆਂ ਵਾਰਦਾਤ ਕਰਨ ਦੇ ਲਈ ਅੰਮ੍ਰਿਤਸਰ ਜਾ ਰਹੇ ਸੀਗੇ ਔਰ ਦੱਸਿਆ ਜਾ ਰਿਹਾ ਕਿ ਇੱਕ ਗੈਂਗਸਟਰ ਵੱਲੋਂ ਇਹਨਾਂ ਨੂੰ ਇਹ ਕੰਮ ਜਿਹੜਾ ਦਿੱਤਾ ਗਿਆ ਸੀਗਾ। ਹਾਲਾਂਕਿ ਮੋਹਾਲੀ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਗੱਡੀ ਕਿਹਦੀ ਸੀਗੀ, ਹਾਲਾਂਕਿ ਅਸਲ ਉਹਦਾ ਓਨਰ ਕੌਣ ਆ ਔਰ ਉੱਧਰ ਅੰਮ੍ਰਿਤਸਰ ਜਾ ਕੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਕਿਹਦੇ ਕਹਿਣ 'ਤੇ ਦੇਣਾ ਸੀ, ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਪੁੱਛਗਿੱਛ ਦੇ ਵਿੱਚ ਸਾਹਮਣੇ ਆਉਣਗੀਆਂ। ਪਰ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ ਮਾਈ ਪੰਜਾਬੀ ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈਵਰਮਾ। ਮੋਹਾਲੀ ਪੁਲਿਸ ਨੂੰ ਜਿਹੜੀ ਆ ਵੱਡੀ ਕਾਮਯਾਬੀ ਮਿਲੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਗੈਂਗਸਟਰ ਨੇ ਜਿਹੜੇ ਦਿੱਲੀ ਤੋਂ ਚੱਲੇ ਸੀ ਔਰ ਅੰਮ੍ਰਿਤਸਰ ਵਾਰਦਾਤ ਕਰਨ ਲਈ ਜਾ ਰਹੇ ਸੀਗੇ। ਦੋ ਪਿਸਟਲ, 30 ਬੋਰ ਤੇ ਔਰ 18 ਜਿੰਦਾ ਕਾਰਤੂਸ ਇਹਨਾਂ ਕੋਲ ਬਰਾਮਦ ਹੋਏ ਨੇ ਔਰ ਕਾਲੇ ਰੰਗ ਦੀ ਸਕਾਰਪੀਓ ਜਿਹੜੀ ਹੈਗੀ ਹੈ ਉਹ ਜਿਹੜੀ ਹੈ ਇਹਨਾਂ ਤੋਂ ਮਿਲੀ ਹੈ ਔਰ ਸਕਾਰਪੀਓ ਨੂੰ ਵੀ ਵੈਰੀਫਾਈ ਕੀਤਾ ਜਾ ਰਿਹਾ ਆਖਰ ਕਿਹਦੀ ਹੈ ਔਰ ਇਹਦੇ ਪਿੱਛੇ ਇੱਕ ਵੱਡੇ ਗੈਂਗਸਟਰ ਦਾ ਜਿਹੜਾ ਉਹ ਨਾਂ ਸਾਹਮਣੇ ਆ ਰਿਹਾ ਔਰ ਦੱਸਿਆ ਗਿਆ ਕਿ ਇਹ ਗੈਂਗਸਟਰ ਜਿਹੜੇ ਨੇ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਵੀ ਤਿਹਾੜ ਜੇਲ੍ਹ ਦੇ ਵਿੱਚ ਰਹਿ ਚੁੱਕੇ ਨੇ ਔਰ ਜਿਹੜੇ ਇਹਨਾਂ ਦੇ ਪਿੱਛੇ ਨੇ ਉਹ ਵੀ ਜਿਹੜੇ ਨੇ ਜੇਲ੍ਹ ਦੇ ਵਿੱਚ ਨੇ ਔਰ ਤਿਹਾੜ ਜੇਲ੍ਹ ਦੇ ਵਿੱਚ ਔਰ ਜਿਹੜੀ ਖਬਰਾਂ ਹਲੇ ਤੱਕ ਆ ਰਹੀ ਆ ਔਰ ਇਹ ਦੋ ਅਗਰ ਗੱਲ ਕੀਤੀ ਜਾਵੇ ਗੈਂਗਸਟਰ ਦੀ ਤਾਂ ਜਿਨ੍ਹਾਂ ਦਾ ਵੇਰਵਾ ਹੈ ਇਕਬਾਲ ਸਿੰਘ ਦਾ ਔਰ ਦੂਜਾ ਸਤੀਸ਼ ਕੁਮਾਰ ਨੇ ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਇੱਧਰੋਂ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਿਲਕੁਲ ਹਰਿਆਣਾ ਪੰਜਾਬ ਦੇ ਬੋਰਡਰ ਤੋਂ ਔਰ ਇੱਕ ਇਨਫੋਰਮੇਸ਼ਨ ਮਿਲਦੀ ਹੈ ਪੁਲਿਸ ਨੂੰ ਉਸ ਤੋਂ ਬਾਅਦ ਇਹ ਇਹਨਾਂ ਨੂੰ ਇੱਧਰ ਬਾਰਡਰ 'ਤੇ ਰੋਕਿਆ ਜਾਂਦਾ ਜਦੋਂ ਰੋਕ ਕੇ ਤਲਾਸ਼ੀ ਲਿੱਤੀ ਜਾਂਦੀ ਹੈ ਤਾਂ ਇਹਨਾਂ ਕੋਲ ਦੋ ਪਿਸਟਲ, 30 ਬੋਰ ਦੇ ਔਰ 18 ਜਿੰਦਾ ਕਾਰਤੂਸ ਜਿਹੜੇ ਨੇ ਬਰਾਮਦ ਹੁੰਦੇ ਨੇ ਔਰ DL ਨੰਬਰ ਇੱਕ ਕਾਲੇ ਰੰਗ ਦੀ ਸਕਾਰਪੀਓ ਜਿਹੜੀ ਹੈ ਬਰਾਮਦ ਹੁੰਦੀ ਹੈ ਔਰ ਇਕਬਾਲ ਸਿੰਘ ਅਤੇ ਗੁਲਸ਼ਨ ਕੁਮਾਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਔਰ ਤਸਵੀਰਾਂ ਤੁਸੀਂ ਦੇਖੀਆਂ ਵਾਰਦਾਤ ਕਰਨ ਦੇ ਲਈ ਅੰਮ੍ਰਿਤਸਰ ਜਾ ਰਹੇ ਸੀਗੇ ਔਰ ਦੱਸਿਆ ਜਾ ਰਿਹਾ ਕਿ ਇੱਕ ਗੈਂਗਸਟਰ ਵੱਲੋਂ ਇਹਨਾਂ ਨੂੰ
ਇਹ ਕੰਮ ਜਿਹੜਾ ਦਿੱਤਾ ਗਿਆ ਸੀਗਾ, ਹਾਲਾਂਕਿ ਮੋਹਾਲੀ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਗੱਡੀ ਕਿਹਦੀ ਸੀਗੀ, ਹਾਲਾਂਕਿ ਅਸਲ ਉਹਦਾ ਓਨਰ ਕੌਣ ਆ ਔਰ ਉੱਧਰ ਅੰਮ੍ਰਿਤਸਰ ਜਾ ਕੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਕਿਹਦੇ ਕਹਿਣ 'ਤੇ ਦੇਣਾ ਸੀ, ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਪੁੱਛਗਿੱਛ ਦੇ ਵਿੱਚ ਸਾਹਮਣੇ ਆਉਣਗੀਆਂ। ਪਰ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਸਾਨੂੰ ਕਮੈਂਟ ਬੋਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ।